तलाकशुदा नूह ने धोखे नाल सहुरे की प्रॉपर्टी वेचन की की कोशिश। मेरे बेटे के नाम से एक फ्लैट है मोहाली के सैक्टर 111 धोखाधड़ी के नाल एग्रीमेंट बना के अपना नाम विच पा के ते अपने सहुरे दे राही अद्धा हिस्सा उहदा वेचण लगे सी। सारियां इनकुआरियां कीतियां, इनकुआरियां करन तों बाद विच परचा दर्ज होया जी। दूजे पति ते पिता नाल मिल के रची पूरी साजिश। मेरे बेटे का तलाक जिहड़ा है वह 17 च हो गया सीगा, 2017 च, क्योंकि रीजन ये सीगा ते वह 14 तो लैके उन्हां दी आपसे कड़ी पटी चलती सी, क्योंकि घर दे विच पैसे धेले दी हेराफेरी हो रही सी। इंसाफ दी गुहार लगा रहा सौरा परिवार। वो सारा सोना गैब सी, जदों बेटा पुछदा सी ते उहदे नाल लड़ाई झगड़ा हुंदा सी ते लखां रुपये बैंकां चों हेराफेरी कर गई। ईवन एक ऑप्टिकल स्टोर सी वह वेच के उहदे चों जिन्ना पैसा निकलिया वह भी सारा लै गई। संदीप सिंह नूं ते उदों ही पता लगा जदों लुटिया पुटिया गया, जदों कि उहदे पल्ले ही कुछ ना रहिण दित्ता ते इह 15 दे विच इह चले गई आ घर छड्ड के। रणनीतियां पहला तैयार सी जी इन्हां दीआं, इह फ्लैट वेचण वाली भी रणनीति इन्हां दी पहला सीगी, सारा कुछ इन्हां दा पहला तैयार कीता होया सी। जिस दिन मैं मोहाली वाले फ्लैट ते गया ते मेरे जांदिआं नूं 4 बंदे पूरा खोल के बैठे सीगे फ्लैट। बहुत वड्डे ठग ने, इन्हां दा कोई अंत ही है नहीं। इहदा जिहड़ा बलजीत कौर दा प्यो भी इदां दा ठग गिआ, सारी उम्र उहने काम नहीं कीता, गुरुद्वारे रोटियां खवा के न्याणे पाले उहने वी। जलंधर तलाकशुदा पत्नी वालों अपने पति की मोहाली स्थित प्रॉपर्टी नूं जाली कागजात बना के वेचण दा मामला सामने है। जानकारी दे मुताबिक सतिंदर सिंह ढिल्लों ने अपनी नूं बलजीत कौर ते आरोप लगाया कि उसके वालों सतिंदर सिंह की मोहाली स्थित प्रॉपर्टी नूं वेचण लई जाली कागजात बनाए गए, जबकि उसके पुत्र ते नूं दा 2017 दे विच ही तलाक हो गया सी, पर उन्हां दी नूं बलजीत कौर जाली कागजात बना के फ्लैट नूं वेचण दी फिराक दे विच सी। इस संबंधी उन्हां दे वालों जलंधर दे NRI थाने दे विच शिकायत दर्ज करवाई गई, जिस तों बाद बलजीत कौर उसके दूसरे पति अते पिता के खिलाफ मामला दर्ज कर लिया गया। मसला यह सीगा जी कि मेरे बेटे के नाम से एक फ्लैट है मोहाली के सैक्टर 111 धोखाधड़ी के नाल एग्रीमेंट बना के अपना नाम विच पा के ते अपने सहुरे दे राही अद्धा हिस्सा उहदा वेचण लगे सी, जिहदा कि मैनूं पता लग गया। पता लगन तो बाद दे विच फिर मैं NRI वालों नूं शिकायत कीती ते उहदे बिहाफ ते उहनां ने सारियां इनकुआरियां कीतियां, इनकुआरियां करन तो बाद दे विच परचा दर्ज होया जी। संदीप सिंह ढिल्लों दी शादी बलजीत कौर दे नाल कदों होई सी ते कित्थे होई सी? ਇਹ ਸ਼ਾਦੀ ਜਿਹੜੀ ਆ ਸੰਦੀਪ ਅਤੇ ਬਲਜੀਤ ਦੀ ਇੰਗਲੈਂਡ ਦੇ ਵਿੱਚ ਹੋਈ ਸੀ, ਗ੍ਰੇਵਜ਼ੈਂਡ ਕੈਂਟ ਸ਼ਹਿਰ ਦਾ ਨਾਂ ਆ, 1993 ਵਿੱਚ ਹੋਈ ਸੀਗੀ ਅਤੇ ਉਸ ਤੋਂ ਬਾਅਦ ਦੇ ਵਿੱਚ ਸੰਦੀਪ ਜਿਹੜਾ ਕੈਨੇਡਾ ਚਲੇ ਗਿਆ ਸੀਗਾ ਅਤੇ 1997 'ਚ ਮੈਂ ਵੀ ਕੈਨੇਡਾ ਚਲੇ ਗਿਆ ਸੀਗਾ। ਤੁਹਾਡੇ ਬੇਟੇ ਦਾ ਜੀ ਬਲਜੀਤ ਕੌਰ ਦੇ ਨਾਲ ਤਲਾਕ ਕਦੋਂ ਹੋਇਆ ਸੀ, ਕਿੱਥੇ ਹੋਇਆ ਸੀ ਅਤੇ ਕੀ ਕਾਰਨ ਕੀ ਸੀ? ਮੇਰੇ ਬੇਟੇ ਦਾ ਤਲਾਕ ਜਿਹੜਾ ਉਹ 17 'ਚ ਹੋ ਗਿਆ ਸੀਗਾ, 2017 'ਚ, ਕਿਉਂਕਿ ਰੀਜ਼ਨ ਇਹ ਸੀਗਾ ਅਤੇ ਉਹ 14 ਤੋਂ ਲੈ ਕੇ ਉਹਨਾਂ ਦੀ ਆਪਸੇ ਕੜੀ ਪਟੀ ਚੱਲਦੀ ਸੀ, ਕਿਉਂਕਿ ਘਰ ਦੇ ਵਿੱਚ ਪੈਸੇ ਧੇਲੇ ਦੀ ਹੇਰਾਫੇਰੀ ਹੋ ਰਹੀ ਸੀ। ਜਿਹੜਾ ਸੋਨਾ ਸੀ ਜਿੰਨਾ ਸੰਦੀਪ ਸਿੰਘ ਨੇ ਬਿਸਕੁਟ ਲੈ ਕੇ ਰੱਖੇ ਸੀ ਆਪਣੀਆਂ ਬੇਟੀਆਂ ਦੇ ਵਿਆਹ ਦੇ ਵਿੱਚ, 3 ਬੇਟੀਆਂ ਮੇਰੇ ਬੇਟੇ ਦੀਆਂ, ਉਹ ਸਾਰਾ ਸੋਨਾ ਗਾਇਬ ਸੀ। ਜਦੋਂ ਬੇਟਾ ਪੁੱਛਦਾ ਸੀ ਅਤੇ ਉਹਦੇ ਨਾਲ ਲੜਾਈ ਝਗੜਾ ਹੁੰਦਾ ਸੀ ਅਤੇ ਲੱਖਾਂ ਰੁਪਈਏ ਬੈਂਕਾਂ 'ਚੋਂ ਹੇਰਾਫੇਰੀ ਕਰ ਗਈ। ਈਵਨ ਇੱਕ ਆਪਟੀਕਲ ਸਟੋਰ ਸੀ ਉਹ ਵੇਚ ਕੇ ਉਹਦੇ 'ਚ ਜਿੰਨਾ ਪੈਸਾ ਨਿਕਲਿਆ ਉਹ ਵੀ ਸਾਰਾ ਲੈ ਗਈ। ਸੰਦੀਪ ਸਿੰਘ ਨੂੰ ਤਾਂ ਉਦੋਂ ਹੀ ਪਤਾ ਲੱਗਾ ਜਦੋਂ ਲੁੱਟਿਆ ਪੁੱਟਿਆ ਗਿਆ, ਜਦੋਂ ਕਿ ਉਹਦੇ ਪੱਲੇ ਹੀ ਕੁਛ ਨਾ ਰਹਿਣ ਦਿੱਤਾ ਅਤੇ ਇਹ 15 ਦੇ ਵਿੱਚ ਇਹ ਚਲੇ ਗਈ ਆ ਘਰ ਛੱਡ ਕੇ। ਉਸ ਤੋਂ ਬਾਅਦ ਇਹਨੇ ਮੇਰੇ ਬੇਟੇ ਦਾ ਜਿਹੜਾ ਡਿਵੋਰਸ ਆ ਉਹ 17 ਵਿੱਚ ਡਿਵੋਰਸ ਹੋ ਗਿਆ ਜੀ। ਬਲਜੀਤ ਕੌਰ ਦੀ ਸ਼ਾਦੀ ਸੁਖਰਾਜ ਸਿੰਘ ਨਾਲ ਕਦੋਂ ਹੋਈ ਅਤੇ ਕਿੱਥੇ ਹੋਈ? ਇਹ ਹੋਈ ਉੱਥੇ ਕੈਨੇਡਾ ਦੇ ਵਿੱਚ ਹੀ ਹੈ ਜੀ, ਬ੍ਰਮਟਨ ਜਾਂ ਮਿਸਾਗਾ ਦੇ ਵਿੱਚ ਸਮਵੇਅਰ 'ਤੇ। ਇਹ ਨਹੀਂ ਮੈਨੂੰ ਪਤਾ ਵੀ ਕਿਹੜੀ ਤਰੀਕ ਨੂੰ ਹੋਈ ਆ, ਪਰ ਹੋਈ 17 ਤੋਂ ਬਾਅਦ 'ਚ ਡਿਵੋਰਸ ਤੋਂ ਬਾਅਦ ਦੇ ਵਿੱਚ।
ਸਰ ਮੋਹਾਲੀ ਦਾ ਜਿਹੜਾ ਤੁਸੀਂ ਫਲੈਟ ਦੀ ਗੱਲ ਕਰ ਰਹੇ ਹੋ, ਮੋਹਾਲੀ ਦਾ ਜਿਹੜਾ ਫਲੈਟ ਹੈ ਜੀ, ਉਹਦੇ ਵਿੱਚ ਤੁਹਾਡਾ ਬੇਟਾ ਅਤੇ ਬਲਜੀਤ ਕੌਰ ਕਿੰਨੀ ਦੇਰ ਰਹੀ? ਨਹੀਂ, ਉਹ 'ਚ ਕੋਈ ਨਹੀਂ ਰਿਹਾ ਜੀ, ਉਹ ਤਾਂ ਜਿਉਂ ਦਾ ਲਿਆ ਆ ਅਤੇ ਉਹਦੇ ਪੁਜੈਸ਼ਨ ਲਿਆ ਸੀਗਾ ਅਤੇ ਮੇਰੇ ਕੋਲ ਹੀ ਰਿਹਾ, ਉਹਦੇ ਵਿੱਚ ਕਿਸੇ ਨੇ ਨਹੀਂ ਰਿਹਾ ਕੋਈ ਜਣਾ ਵੀ, ਹਾਲੇ ਤੱਕ ਵੀ ਕੋਈ ਉਹਦੇ ਵਿੱਚ ਨਹੀਂ ਰਹੀਦਾ, ਕਿਉਂਕਿ ਅਸੀਂ ਕਿਸੇ ਨੂੰ ਕਿਰਾਏ 'ਤੇ ਨਹੀਂ ਦਿੰਦੇ ਅਤੇ ਇਹ ਤਾਂ ਉੱਥੇ ਰਹਿੰਦੇ ਨਹੀਂ ਸੀ ਜਦੋਂ ਆਉਂਦੇ ਸੀਗੇ, ਇੱਥੇ ਜਲੰਧਰ ਕੁੰਜ ਮੇਰੇ ਕੋਲ ਹੀ ਆ ਕੇ ਰਹਿੰਦੇ ਸੀਗੇ ਅਤੇ ਉੱਥੇ ਨਹੀਂ ਇਹ ਰਹੇ ਕਦੇ ਵੀ। ਤਲਾਕ ਤੋਂ ਬਾਅਦ ਤੁਹਾਨੂੰ ਕਿੱਦਾਂ ਪਤਾ ਲੱਗਾ ਜਿਹੜਾ ਤੁਹਾਡਾ ਬੇਟੇ ਦਾ ਨਾਮ ਜਿਹੜਾ ਫਲੈਟ ਮੋਹਾਲੀ ਦੇ ਵਿੱਚ ਹੈ ਉਹਨੂੰ ਬਲਜੀਤ ਕੌਰ ਵੇਚਦੀ ਪਈ? ਇਸ ਤਰ੍ਹਾਂ ਹੋਈ ਗੱਲ ਜੀ ਵੀ ਮੈਂ ਫਰਵਰੀ ਦੇ ਵਿੱਚ 21 ਦੇ ਵਿੱਚ ਆਇਆ ਇੱਥੇ ਕੈਨੇਡਾ ਤੋਂ ਇੰਡੀਆ, ਅਤੇ ਮੈਂ ਆਉਂਦਾ ਹੀ ਮੈਨੂੰ ਕੰਮ ਪੈ ਗਿਆ ਦਿੱਲੀ, ਮੈਂ ਵਾਪਸ ਦਿੱਲੀ ਚਲੇ ਗਿਆ ਅਤੇ ਮੇਰੇ ਪਿੱਛੋਂ ਜਿੰਨੀ ਵੀ ਪ੍ਰੋਪਰਟੀ ਆ, ਮੇਰਾ ਭਰਾ ਬਣਿਆ ਮੁੰਡਾ ਸ਼ਮਸ਼ੀਰ ਸਿੰਘ ਆ ਮੇਰੇ ਨਾਲ ਆ, ਇਹ ਹੀ ਆਲਵੇਜ਼ ਟੇਕ ਕੇਅਰ ਕਰਦੇ ਸਾਰਾ ਇੱਥੇ, ਅਤੇ ਇਹਨਾਂ ਦੇ ਕੋਲ ਇੱਕ ਬੰਦਾ ਆਇਆ ਅਤੇ ਹਾਂ ਮੈਂ ਤੁਹਾਨੂੰ ਉਹ ਦੱਸਣ ਲੱਗਾ ਨਾ, ਕਿਉਂਕਿ ਇਹਨਾਂ ਦੇ ਕੋਲ ਇੱਕ ਬੰਦਾ ਆਇਆ ਜਿਹਦਾ ਨਾਂ ਸੁਨੀਲ ਕੁਮਾਰ ਆ, ਸੁਨੀਲ ਸ਼ਰਮਾ, ਉਹਨੇ ਆ ਕੇ ਕਿਹਾ ਜੀ ਵੀ ਇਸ ਤਰ੍ਹਾਂ ਸਾਡੇ ਕੋਲ ਇੱਕ ਬੰਦਾ ਆਇਆ ਗੁਰਦੀਪ ਸਿੰਘ ਅੰਮ੍ਰਿਤਸਰ ਤੋਂ ਅਤੇ ਉਹ ਸਾਨੂੰ ਅੱਧਾ ਫਲੈਟ ਵੇਚ ਰਿਹਾ ਅਤੇ ਅਸੀਂ ਉਹਨੂੰ ਕਿਹਾ ਵੀ ਅੱਧਾ ਨਹੀਂ, ਅਸੀਂ ਤਾਂ ਸਾਰਾ ਖਰੀਦ ਸਕਦੇ ਹਾਂ ਅਤੇ ਫਿਰ ਵੀ ਤੂੰ ਆਪਣਾ ਪੇਪਰ ਵਰਕ ਸਾਨੂੰ ਦੇ ਅਸੀਂ ਵੇਖ ਲੈਂਦੇ ਹਾਂ। ਉਹਨੇ ਪੇਪਰ ਵਰਕ ਅਸੀਂ ਲੈ ਕੇ ਰੱਖ ਲਿਆ, ਉਹ ਕਹਿੰਦਾ ਅਤੇ ਲੈ ਕੇ ਅਤੇ ਜਦੋਂ ਅਸੀਂ ਵੇਖਿਆ ਤਾਂ ਜਲੰਧਰ ਕੁੰਜ ਦਾ ਐਡਰੈਸ ਵੇਖਿਆ, ਤੁਸੀਂ ਕਹਿੰਦਾ ਉਹ ਲੜਕਾ ਕਹਿੰਦਾ ਵੀ ਅਸੀਂ ਸੋਚਿਆ ਵੀ ਇੱਥੇ ਲਾਗੇ ਇਹ ਬੰਦੇ ਰਹਿੰਦੇ, ਉਹ ਸ਼ਮਸ਼ੀਰ ਸਿੰਘ ਕੋਲ ਆਏ, ਇਹਨਾਂ ਨੇ ਪੁੱਛਿਆ ਮੇਰਾ ਪੁੱਛਿਆ ਮੇਰੇ ਬੇਟੇ ਦਾ ਪੁੱਛਿਆ, ਅਤੇ ਉਹ ਇਹ ਕਹਿਣ ਲੱਗਾ ਵੀ ਮੈਨੂੰ ਤਾਂ ਕਿਸੇ ਗੱਲ ਦਾ ਨਹੀਂ ਗਾ ਪਤਾ, ਨਾ ਹੀ ਮੈਨੂੰ ਪਤਾ ਕਿਹੜੀ ਪ੍ਰੋਪਰਟੀ 'ਚ ਕਿਹਦਾ ਨਾਂ ਅਤੇ ਕਿਹਦਾ ਨਹੀਂ ਨਾਂ, ਅਤੇ ਤੁਸੀਂ ਇੱਦਾਂ ਕਰੋ ਪੇਪਰ ਮੈਨੂੰ ਦੇ ਜਾਓ, ਭਾਅ ਜੀ ਦਿੱਲੀ ਗਏ ਆਉਂਦੇ ਆ ਅਤੇ ਮੈਂ ਉਹਨਾਂ ਨੂੰ ਦੱਸੂੰਗਾ, ਫਿਰ ਆਪਣਾ ਕੰਟੈਕਟ ਨੰਬਰ ਦੇ ਜਾਓ ਆਪਾਂ ਗੱਲ ਕਰ ਲਵਾਂਗੇ। ਉਹ ਮੈਂ ਫਿਰ ਜਦੋਂ ਆਇਆ ਤਾਂ ਇਹਨੇ ਮੈਨੂੰ ਦੱਸਿਆ ਵੀ ਭਾਅ ਜੀ ਇੱਦਾਂ ਗੱਲ ਆ ਵੀ ਇਹਨੂੰ ਪਤਾ ਸੀਗਾ ਵੀ ਕੋਈ ਨਹੀਂ ਗਾ ਹਿੱਸਾ ਫਲੈਟ ਦੇ ਵਿੱਚ ਉਸ 'ਚ, ਅਤੇ ਫਿਰ ਵੀ ਪਤਾ ਨਹੀਂ ਕਿਉਂ ਇਹਦੇ ਮਨ 'ਚ ਆਈ ਅਤੇ ਇਹਨੇ ਮੈਨੂੰ ਕਿਹਾ ਵੀ ਤੁਸੀਂ ਆਹ ਵੇਖੋ ਇਹ ਕਰੋ ਜ਼ਰੂਰ। ਫਿਰ ਮੈਂ ਸੀਰੀਅਸਲੀ ਪਹਿਲਾਂ ਤਾਂ ਦੋ ਦਿਨ ਮੈਂ ਸੋਚਿਆ ਨਹੀਂ, ਫਿਰ ਮੈਂ ਸੀਰੀਅਸ ਲਿਆ ਵੀ ਕਿਸੇ ਦਾ ਕੰਮ ਖਰਾਬ ਆ। ਫਿਰ ਉਸ ਲੜਕੇ ਨੂੰ ਮੈਂ ਪੁੱਛਿਆ ਸੱਦ ਕੇ, ਉਹਨੇ ਕਿਹਾ ਜੀ ਇੱਦਾਂ ਗੁਰਦੀਪ ਸਿੰਘ ਆ ਇੱਕ ਲੱਤ ਤੋਂ ਲਗਾਉਂਦਾ ਬਜ਼ੁਰਗ, ਅਤੇ ਉਹ ਮੈਨੂੰ ਕਹਿ ਰਿਹਾ ਕਿ ਤੂੰ ਅੱਧੇ ਮੈਨੂੰ ਪੈਸੇ ਦੇ ਦੇ, ਮੈਨੂੰ 5 ਲੱਖ ਦੇ ਦੇ, ਮੈਨੂੰ 6 ਲੱਖ ਦੇ ਦੇ, ਅਤੇ ਅਸੀਂ ਵੀ ਸੋਚਣ ਲੱਗ ਪਏ ਵੀ ਮਹਿੰਗਾ ਫਲੈਟ ਆ ਅਤੇ 5-6 ਲੱਖ ਅੱਧਾ ਹਿੱਸਾ ਕਿਉਂ ਵੇਚਦਾ। ਅਤੇ ਉਸ ਤੋਂ ਬਾਅਦ ਫਿਰ ਮੈਂ ADGP NRI ਜਿਹੜੇ ਉਹਨਾਂ ਨੂੰ ਕੰਪਲੇਂਟ ਪਾਈ, ਕਿਉਂਕਿ ਮੈਂ ਅਟਾਰਨੀ ਹਾਂ ਆਪਣੇ ਬੇਟੇ ਦਾ, ਸਾਰੀ ਅਟਾਰਨੀ ਮੇਰੇ ਕੋਲ ਆ, ਜਿੰਨੀ ਵੀ ਉਹਦੀ ਪ੍ਰੋਪਰਟੀ ਉਹਦਾ ਜੋ ਵੀ ਕੁਛ ਤਾਂ ਕਰਦਾ ਮੈਂ ਹੀ ਕਰਦਾ। ਇਸ ਕਰਕੇ ਮੈਂ ਜਦੋਂ ਕੰਪਲੇਂਟ ਦਿੱਤੀ ਆ, ਫਿਰ ਉਹਨਾਂ ਨੇ ADGP ਸਾਹਿਬ ਨੇ AIG ਸਾਹਿਬ ਜਲੰਧਰ ਜਿਹੜੇ ਇਹਨਾਂ ਨੂੰ ਭੇਜੀ ਕਿ ਇਹਦੀ ਇਨਕੁਆਇਰੀ ਕੀਤੀ ਜਾਵੇ। ਉਹਨਾਂ ਨੇ ਫਿਰ ਇੱਕ DSP ਨੇ ਸਰਾਖ ਭਜਨ ਸਿੰਘ ਹੋਣੀ, ਉਹਨਾਂ ਦੀ ਡਿਊਟੀ ਲਾਈ, ਉਹਨਾਂ ਨੇ ਫਿਰ ਕੋਈ ਦੋ ਢਾਈ ਮਹੀਨੇ ਲਾ ਕੇ ਪੂਰੀ ਇਨਕੁਆਇਰੀ ਕੀਤੀ ਇਹਨਾਂ ਦੂਜੀਆਂ ਪਾਰਟੀਆਂ ਨੂੰ, ਬਲਜੀਤ ਕੌਰ ਨੂੰ, ਉਹਦੇ ਹਸਬੈਂਡ ਜਿਹੜਾ ਸੁਖਰਾਜ ਬਹਾਦਰ ਆ ਉਹਨੂੰ, ਅਤੇ ਉਹਦੇ ਪਿਓ ਗੁਰਦੀਪ ਸਿੰਘ ਨੂੰ, ਕਿਉਂਕਿ ਇਹਨਾਂ ਤਿੰਨਾਂ ਦੀ ਮਿਲੀ ਭੁਗਤ ਸੀ। ਅਤੇ ਇਹਨਾਂ ਨੇ ਉਹਨਾਂ ਨੂੰ ਨੋਟਿਸ ਭੇਜੇ ਵੀ ਤੁਸੀਂ ਆਪਣਾ ਤੋਂ ਆ ਕੇ ਆਪਣਾ ਪਾਸਾ ਰੱਖ ਸਕਦੇ ਜੇ, ਪਰ ਉਹਨਾਂ ਨੇ ਕੋਈ ਇਹਦੇ ਵਿੱਚ ਜਵਾਬ ਨਹੀਂ ਦਿੱਤਾ। ਗੁਰਦੀਪ ਸਿੰਘ ਕੋਲ ਤਾਂ ਗੁਰਦੀਪ ਸਿੰਘ ਜੇਲ੍ਹ 'ਚ ਬੰਦ ਆ ਹੋਰਨਾਂ ਪਰਚਿਆਂ 'ਚ ਵੀ, ਇਹਨਾਂ ਨੇ ਪਹਿਲਾਂ ਵੀ ਫਲੈਟ ਸਾਡੇ ਇੱਥੇ ਜਲੰਧਰ ਕੁੰਜ ਦੀ ਪ੍ਰੋਪਰਟੀ ਹੇਰਾਫੇਰੀ ਕਰਕੇ ਅਤੇ ਰਜਿਸਟਰੀਆਂ ਕਰਵਾ ਗਏ ਸੀਗੇ 2018 ਦੇ ਵਿੱਚ। ਉਹਨਾਂ ਦੇ ਬਾਰੇ 'ਚ ਵੀ ਇਹਨਾਂ ਦੇ 2 ਪਰਚੇ ਦਰਜ ਆ, ਉਹਨਾਂ 'ਚ ਵੀ ਗੁਰਦੀਪ ਸਿੰਘ ਉੱਥੇ ਹੈਗਾ ਆ, ਜੇਲ੍ਹ ਦੇ ਵਿੱਚ ਆ, ਅਰੈਸਟ ਹੋਇਆ ਆ। ਅਤੇ ਇਹ ਫਿਰ ਸਾਰੇ ਪੁਲਿਸ ਨੇ ਸਾਰਾ ਕੁਛ ਵੇਖਣ ਤੋਂ ਬਾਅਦ ਦੇ ਵਿੱਚ, ਸਾਰੀਆਂ ਗਵਾਹੀਆਂ ਲੈਣ ਤੋਂ ਬਾਅਦ ਦੇ ਵਿੱਚ, ਐਗਰੀਮੈਂਟ 'ਤੇ ਸਾਈਨ ਸੀ ਜਿਸ ਗਵਾਹ ਦੇ, ਉਹਦੀ ਵੀ ਸਟੇਟਮੈਂਟ ਲੈਣ ਤੋਂ ਬਾਅਦ, ਸਾਰਿਆਂ ਦੀਆਂ ਸਟੇਟਮੈਂਟਾਂ ਲੈ ਕੇ ਪੂਰੀ ਤਸੱਲੀ ਕਰਕੇ ਫਿਰ ਇਹ ਪਰਚਾ ਦਰਜ ਹੋਇਆ। ਪਰਚੇ ਦੇ ਵਿੱਚ ਕਿਹੜੇ ਕਿਹੜੇ ਬੰਦਿਆਂ ਨੂੰ ਨੋਮੀਨੇਟ ਕੀਤਾ ਗਿਆ? ਪਰਚੇ ਵਿੱਚ ਬਲਜੀਤ ਕੌਰ ਆ, ਉਹਦਾ ਘਰ ਵਾਲਾ ਸੁਖਰਾਜ ਬਹਾਦਰ ਸਿੰਘ, ਅਤੇ ਉਹਦਾ ਬਲਜੀਤ ਕੌਰ ਦਾ ਸਹੁਰਾ ਗੁਰਦੀਪ ਸਿੰਘ ਹੈ ਜਿਹੜਾ ਇੱਥੇ ਲੁਹਾਰਕੇ ਰੋਡ 'ਤੇ ਇੰਪੀਰੀਅਲ ਸਿਟੀ ਵਿੱਚ ਰਹਿੰਦਾ ਆ, ਜਿਹੜਾ ਕਿ ਇਸ ਵੇਲੇ ਜੇਲ੍ਹ 'ਚ, ਅੰਮ੍ਰਿਤਸਰ ਜੇਲ੍ਹ 'ਚ ਆ। ਅਤੇ ਉਹ ਆ 3 ਬੰਦੇ ਇਹਦੇ ਵਿੱਚ ਇਨਵੋਲਵ ਨੇ। ਬਾਕੀ ਹਾਲੀ ਅੱਗੇ ਪੁਲਿਸ ਗੁਰਦੀਪ ਸਿੰਘ ਨੂੰ ਲਿਆਊਗੀ ਪ੍ਰੋਟੈਕਸ਼ਨ ਵਾਰੰਟ, ਅਤੇ ਫਿਰ ਉਹ ਵੇਖੂਗੀ, ਪਤਾ ਕਰਨਗੇ ਵੀ ਹੋਰ ਕੌਣ ਕੌਣ ਇਹਦੇ ਵਿੱਚ ਇਨਵੋਲਵ ਆ, ਕਿਉਂਕਿ TDI ਵਾਲੇ ਵੀ ਸ਼ਾਇਦ ਹੋ ਸਕਦੇ ਆ,
ਜਾਂ ਕੋਈ ਹੋਰ ਬੰਦੇ ਵੀ ਹੋ ਸਕਦੇ, ਉਹ ਪੁਲਿਸ ਦਾ ਕੰਮ ਹੈ, ਉਹ ਵੇਖਣਗੇ ਕੀ ਕਰਦੇ ਹਾਂ ਅਸੀਂ, ਕਿਸੇ ਹੋਰ ਨੂੰ ਨਾਲ ਲੈਂਦੇ ਹਾਂ ਨਹੀਂ ਲੈਂਦੇ, ਇਹ ਪੁਲਿਸ ਹੀ ਕਰੂਗੀ ਸਾਰਾ ਕੁਝ। ਪਤਾ ਲੱਗਾ 2014 ਦੇ ਵਿੱਚ ਵੀ ਤੁਹਾਡੇ ਘਰ ਦੇ ਵਿੱਚ ਚੋਰੀ ਕੀਤੀ ਗਈ ਸੀ, ਜੋ ਕੁਝ ਸਮਾਨ ਚੋਰੀ ਕੀਤਾ ਕਰਕੇ ਲੈ ਗਏ ਸੀ। ਹਾਂ ਜੀ, ਉਹ ਉਹੀ ਸੀ ਨਾ, ਸਮਾਨ ਸੋਨਾ ਲੈ ਗਈ ਸੀ ਚੋਰੀ ਕਰਕੇ, ਸਾਰਾ ਪੈਸੇ ਸੀ, ਕੈਸ਼ ਪੈਸੇ ਹੁੰਦੇ ਸੀ ਘਰ, ਉਹ ਜਿੰਨੇ ਕੁ ਹੋਣੇ $10,000-20,000 ਜੋ ਹੋਣਾ ਉਹਨੇ ਉਹ ਲੈ ਜਾਣਾ, ਮੁੜ ਕੇ ਦੱਸਣਾ ਨਾ ਵੀ ਕਿੱਥੇ ਆ। ਬਸ ਉਹਦੇ ਜਾੜੇ ਪੈਣ ਤੋਂ ਹੀ ਮੇਰੇ ਬੇਟੇ ਦਾ ਅਤੇ ਇਹਦਾ ਆਪਸ ਵਿੱਚ ਵਿਗਾੜ ਪੈਣਾ ਸ਼ੁਰੂ ਹੋ ਗਿਆ। ਉਸ ਤੋਂ ਬਾਅਦ ਤਾਂ ਫਿਰ ਬਸ ਚੱਲ ਸੋ ਚੱਲ ਵਿਗੜਦਾ ਹੀ ਗਿਆ। ਮੇਰੇ ਬੇਟੇ ਨੇ ਤਾਂ ਨੰਗ ਕਰਕੇ ਸੁੱਟ ਗਈ ਸੀ, ਕਿਉਂਕਿ ਆਪਣੇ ਜਿਹੜਾ ਪਾਰਟਨਰ ਹੁੰਦਾ ਬੰਦਾ ਉਹ 'ਤੇ ਯਕੀਨ ਕਰਦਾ, ਕਿਸੇ ਹੋਰ 'ਤੇ ਨਹੀਂ ਕਰਦਾ। ਅਤੇ ਮੈਂ ਉਦੋਂ ਬੇਟੇ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਸੀ, ਪਰ ਉਹ ਹਸਬੈਂਡ ਵਾਈਫ ਸੀਗੇ ਅਤੇ ਮੇਰਾ ਫਰਜ਼ ਵੀ ਨਹੀਂ ਜ਼ਿਆਦਾ ਬਣਦਾ ਕਿ ਉਹਨਾਂ 'ਚ ਮੈਂ ਇਨਵੋਲਵਮੈਂਟ ਕਰਾਂ। ਉਹਨੇ ਮੇਰੇ ਬੇਟੇ ਨੂੰ ਰੋਲ ਕੇ ਸੁੱਟ ਦਿੱਤਾ। ਹੁਣ ਵੀ ਮੇਰੇ ਬੇਟੇ 'ਤੇ ਉੱਥੇ ਝੂਠਾ ਕੇਸ ਪਾਇਆ ਕਿ 2003 ਵਿੱਚ ਇਹਨੇ ਮੈਨੂੰ ਰੇਪ ਕੀਤਾ ਇੰਡੀਆ 'ਚ, 2004 'ਚ ਇੰਡੀਆ 'ਚ ਮੈਨੂੰ ਰੇਪ ਕੀਤਾ, 2007 'ਚ ਇੰਡੀਆ 'ਚ ਰੇਪ ਕੀਤਾ। ਮਤਲਬ ਝੂਠੇ ਪਰਚੇ ਉੱਥੇ ਪੁਲਿਸ ਨੂੰ ਦੇ ਗਏ ਅਤੇ ਮੇਰੇ ਬੇਟੇ ਨੂੰ ਚਾਰਜ ਕਰਾਇਆ ਆ। ਉਹ ਇਸ ਕਰਕੇ ਕਰਾਇਆ ਆ ਕਿਉਂਕਿ ਪਹਿਲਾਂ ਜਿਹੜੀਆਂ ਧੋਖੇ ਨਾਲ ਰਜਿਸਟਰੀਆਂ ਕਰਾਈਆਂ ਮੇਰੀਆਂ ਜਲੰਧਰ ਕੋਈ ਦੀਆਂ ਪ੍ਰੋਪਰਟੀਆਂ ਦੀਆਂ, ਉਸ ਤਾਂਗ ਦੇ ਵਿੱਚ ਪਰਚੇ ਕਰ ਮਤਲਬ ਉਹਨੇ ਇੱਕ ਬੇਟੇ 'ਤੇ ਚਾਰਜ ਕਰਾਇਆ, ਬੇਟੇ 'ਤੇ ਕੇਸ ਪਾਇਆ ਹੋਇਆ ਤਾਂ ਕਿ ਉੱਥੋਂ ਕੇਸ ਖਤਮ ਕਰਨਗੇ ਅਤੇ ਮੈਂ ਇੱਥੋਂ ਖਤਮ ਕਰੂੰਗੀ। ਪਰ ਸਾਨੂੰ ਕੋਈ ਫਿਕਰ ਨਹੀਂ ਗਾ ਕਿਉਂਕਿ ਮੇਰੇ ਬੇਟੇ ਨੇ ਕੋਈ ਗਲਤ ਕੰਮ ਨਹੀਂ ਕੀਤਾ। ਇਹ ਵੀ ਹੋ ਸਕਦਾ ਜਦੋਂ ਤੁਹਾਡੇ ਬੇਟੇ ਦੀ ਸ਼ਾਦੀ ਬਲਜੀਤ ਕੌਰ ਨਾਲ ਹੋਈ ਸੀ ਜੀ, ਉਦੋਂ ਲਿੰਕ ਸੁਖਰਾਜ ਕੌਰ ਦਾ ਵੀ ਨਾਮ ਸੁਖਰਾਜ ਸਿੰਘ ਬਹਾਦਰ ਦਾ? ਨਹੀਂ, ਉਦੋਂ ਤਾਂ ਨਹੀਂ ਹੋਊਗਾ ਕਿਉਂਕਿ ਉਦੋਂ ਇਹ ਉਮਰ 'ਚ ਕਾਫੀ ਛੋਟੇ ਸੀ, ਨਾਲੇ ਇਹ ਕੈਨੇਡੀਅਨ ਸਿਟੀਜ਼ਨ ਸੀ, ਉਹ ਮੁੰਡਾ ਇੰਡੀਆ 'ਚ ਜੰਮਿਆ ਪਲਿਆ ਸੀ। ਉਦੋਂ ਮੈਨੂੰ ਨਹੀਂ ਲੱਗਦਾ ਉਦੋਂ ਇਹਨਾਂ ਦੇ ਕੋਈ ਲਿੰਕ ਹੋਵੇ। ਅਤੇ ਜਦੋਂ ਮੇਰੇ ਬੇਟੇ ਦੇ ਨਾਲ ਝਗੜੇ ਝੁਗੜੇ ਸ਼ੁਰੂ ਹੋਣੇ ਆ, ਕਿਉਂਕਿ ਇਹਦਾ ਜਿਹੜਾ ਸੁਖਰਾਜ ਬਹਾਦਰ ਦਾ ਵੱਡਾ ਭਰਾ, ਉਹ ਸਾਡੇ ਕੋਲ ਡਰਾਈਵਰ ਹੁੰਦਾ ਸੀ, ਅਸੀਂ ਟਰਾਂਸਪੋਰਟ ਦਾ ਕੰਮ ਕਰਦੇ ਹਾਂ, ਉਹ ਸਾਡੇ ਕੋਲ ਐਜ਼ ਏ ਡਰਾਈਵਰ ਕੰਮ ਕਰਦਾ ਹੁੰਦਾ ਸੀ। ਅਤੇ ਉਹਦੇ ਰਾਹੀਂ ਇਸ ਮੇਰੇ ਬੇਟੇ ਦੇ ਨਾਲ ਆਉਣ ਜਾਣ ਸ਼ੁਰੂ ਹੋਇਆ। ਅਤੇ ਉੱਥੋਂ ਹੀ ਫਿਰ ਇਹ ਸਾਰੀ ਕਹਾਣੀ ਵਿਗੜੀ ਹੋਈ ਆ, ਕਿਉਂਕਿ ਉਹ ਵੀ ਭੁੱਖੇ ਨੰਗੇ ਸਾਰੇ ਹੈਗੇ ਸੀ ਅਤੇ ਉਹਨਾਂ ਨੂੰ ਮੌਜ ਲੱਗ ਗਈ, ਉਹਨਾਂ ਨੇ ਨੰਗ ਕਰਕੇ ਸੁੱਟਤਾ। ਜਿਹੜੇ ਵੀ ਵਿਅਕਤੀਆਂ ਨੂੰ ਪਰਚੇ ਦੇ ਵਿੱਚ ਨਾਮਜ਼ਦ ਕੀਤਾ ਗਿਆ ਜੀ, ਉਹਨਾਂ ਦੀ ਕੋਈ ਗ੍ਰਿਫਤਾਰੀ ਹੋਈ ਹੈ? ਨਹੀਂ, ਇਸ ਕੇਸ ਵਿੱਚ ਨਹੀਂ ਹੋਈ ਜੀ ਹਾਲੀ। ਇਸ ਕੇਸ ਵਿੱਚ ਪੁਲਿਸ ਨਾਲ ਗੱਲ ਹੋਈ ਸੀ, ਉਹ ਕਹਿੰਦੇ ਸੀ ਪ੍ਰੋਡਕਸ਼ਨ ਵਾਰੰਟ ਕੋਰਟ ਕੋਲ ਲੈ ਕੇ ਅਤੇ ਅਸੀਂ ਲੈ ਕੇ ਆਉਣਾ ਉਹਨਾਂ ਨੂੰ, ਕਿਉਂਕਿ ਔਲਰੇਡੀ ਜੇਲ੍ਹ ਦੇ ਵਿੱਚ ਆ। ਅਤੇ ਬਹੁਤ ਪਰਚੇ ਉੱਤੇ ਜਲੰਧਰ ਦਾ ਆਪਣੇ ਅੰਮ੍ਰਿਤਸਰ ਕੈਂਟ ਉਹਦੇ ਕੋਲ 4 ਪਰਚੇ ਉਹਦੇ ਉੱਤੇ ਆ, ED ਦਾ ਪਰਚਾ ਉੱਤੇ ਆ, ਇੱਕ ਉਹਦੇ ਕੋਲ ਰਿਸ਼ਵਤ ਦਾ ਉੱਤੇ ਪਰਚਾ ਆ, ਇੰਸਪੈਕਟਰ ਸੀਗਾ ਰੋਡਵੇਜ਼ ਵਿੱਚ, ਅੱਡਾ ਇੰਚਾਰਜ ਸੀ ਅੰਮ੍ਰਿਤਸਰ ਰੋਡਵੇਜ਼ ਦਾ, ਉਹ ਬੜੀਆਂ ਅਖਬਾਰਾਂ ਦੇ ਵਿੱਚ ਉਹਦੇ ਲੱਗੇ ਹੋਏ ਆ ਉਹਦੇ ਕਾਰਨਾਮੇ। ਅਤੇ ਉਹ ਜਿਹੜੇ ਬੰਦੇ ਨੂੰ ਕਹਿੰਦਾ ਸੀ ਮੈਨੂੰ 25,000 ਮਹੀਨਾ ਦੇ, ਨਹੀਂ ਤਾਂ ਤੇਰਾ ਰੈਸਟੋਰੈਂਟ ਬੰਦ ਕਰ ਦੂੰਗਾ, ਉਸੇ ਬੰਦੇ ਨੇ ਫਿਰ ਵਿਜੀਲੈਂਸ ਨਾਲ ਗੱਲ ਕਰਕੇ ਅਤੇ ਇਹਨੂੰ ਫੜਾਇਆ ਸੀ, ਉਹਦੇ ਵਿੱਚ ਵੀ ਅਰੈਸਟ ਆ। ਮਤਲਬ ਅੰਮ੍ਰਿਤਸਰ 5 ਤੋਂ 7 ਕੇਸਾਂ ਦੇ ਵਿੱਚ ਉਹ ਆਲਰੇਡੀ ਅਰੈਸਟ ਆ। 2 ਪਰਚੇ ਸਾਡੇ ਜਿਹੜੇ ਇੱਥੇ ਸੀਗੇ ਉਹਦੇ ਵਿੱਚ ਗੁਰਦੀਪ ਸਿੰਘ ਅਰੈਸਟ ਆ, ਅਤੇ ਉਹਨਾਂ ਪਰਚਿਆਂ ਦੇ ਵਿੱਚ ਇਹਨਾਂ ਦਾ ਇੱਕ ਜਵਾਈ ਸੀਗਾ ਨਾਲ, ਜਿਹਨੇ ਗਵਾਹੀਆਂ ਪਾਈਆਂ ਸੀਗੀਆਂ ਜਦੋਂ ਰਜਿਸਟਰੀਆਂ ਹੋਈਆਂ, ਉੱਥੇ ਵੀ ਪਰਚਾ ਹੋਇਆ ਸੀ, ਉਹ ਵੀ ਹੁਣ ਕੈਨੇਡਾ ਦੌੜ ਗਿਆ ਸੀਗਾ। ਅਤੇ ਇਹ ਬਲਜੀਤ ਕੌਰ ਅਤੇ ਉਹਦਾ ਨਨਾਣ ਬਈਆ ਅਤੇ ਸੁਖਰਾਜ ਬਹਾਦਰ, ਇਹ ਤਾਂ ਤਿੰਨੇ PO ਆ ਮੇਰੇ ਹਿਸਾਬ ਦੇ ਨਾਲ, ਕਿੱਦਾਂ ਪੁਲਿਸ ਨੇ ਮੈਨੂੰ ਦੱਸਿਆ ਸੀ। LOC ਵਗੈਰਾ ਖੁੱਲ੍ਹੀਆਂ ਨੇ ਉਹਨਾਂ ਨੇ ਏਅਰਪੋਰਟ 'ਤੇ, ਤਾਂ ਕਿ ਜੇ ਇੰਡੀਆ ਨੂੰ ਆਉਣ 'ਤੇ ਅਰੈਸਟ ਕੀਤੇ ਜਾ ਸਕਣ। ਬਥੇਰੇ ਖੁਲਾਸੇ ਨਿਕਲਣਗੇ ਜੀ ਹੋਣਗੇ ਜੀ, ਕਿਉਂਕਿ ਮਾਸਟਰ ਮਾਇੰਡ ਬਲਜੀਤ ਕੌਰ ਆ, ਉਹਦਾ ਘਰ ਵਾਲਾ ਆ ਸੁਖਰਾਜ ਬਹਾਦਰ, ਉਹਨਾਂ ਦਾ ਪਿਓ ਜਿਹੜਾ ਆ ਗੁਰਦੀਪ, ਇਹ ਤਾਂ ਬਹੁਤ ਹੀ ਵੱਡਾ ਠੱਗ ਆ, ਸਭ ਤੋਂ ਵੱਡਾ ਮਾਸਟਰ ਮਾਇੰਡ ਗੁਰਦੀਪ ਆ, ਅਤੇ ਬਲਜੀਤ ਦੋਵੇਂ ਆ, ਤੀਸਰਾ ਮੁੰਡਾ ਵੀ ਇੱਦਾਂ ਦਾ ਹੀ ਆ, ਮੁੰਡਾ ਵੀ ਇਸੇ ਤਰ੍ਹਾਂ ਦਾ ਮਾਸਟਰ ਮਾਇੰਡ ਆ, ਉਹ ਵੀ ਜਦੋਂ ਇੱਥੇ ਕਿਤੇ ਗਾਉਂਦਾ ਗੂੰਦਾ ਰਿਹਾ ਦੱਸ ਰਿਹਾ ਇੰਡੀਆ ਦੇ ਵਿੱਚ, ਅਤੇ ਉਹ ਵੀ ਦੱਸਦੇ ਵੀ ਜੇ ਕਿਸੇ ਦੇ ਵਿਆਹ ਦੀ ਸਾਈ ਲੈ ਲਈ ਤਾਂ ਅਸੀਂ ਤਾਂ ਉਹਦੇ ਵਿਆਹ 'ਤੇ ਨਹੀਂ ਜਾਂਦਾ। ਫਿਰ ਪਰਚੇ ਦਰਜ ਹੁੰਦੇ ਰਿਹਾ, ਪੁਲਿਸ ਨੂੰ ਸ਼ਿਕਾਇਤਾਂ ਜਾਣੀਆਂ ਪਿਆ, ਅਗਲਿਆਂ ਨੇ ਜਿਸ ਤਰ੍ਹਾਂ ਵੀ ਲੋਕਾਂ ਕੋਲ ਪੈਸੇ ਲੈ ਹੋਣੇ ਲੈਣੇ,
ਅਤੇ ਇਹ ਤਾਂ ਸ਼ੁਰੂ ਤੋਂ ਹੀ ਡਕੈਤ ਰਹੇ ਆ, ਮਤਲਬ ਇਹਨਾਂ ਦਾ ਕੰਮ ਹੀ ਹੋ ਰਿਹਾ ਵੀ ਠੱਗੀਆਂ ਮਾਰਨੀਆਂ। ਹਾਂ ਬਿਲਕੁਲ ਜੀ, ਜਿਹੜਾ ਵੀ ਕਾਬੂ ਆ ਜਾਏ ਨਾ ਬਖਸ਼ਣਾ ਨਹੀਂ, ਮੈਂ ਤਾਂ ਕਹੂੰਗਾ ਵੀ ਸਾਰੇ ਲੋਕਾਂ ਨੂੰ ਮੈਂ ਤਾਂ ਬੇਨਤੀ ਕਰੂੰਗਾ ਵੀ ਇਹਨਾਂ ਲੋਕਾਂ ਕੋਲ ਬਚ ਕੇ ਰਹੋ, ਇਹ ਨਹੀਂ ਬਖਸ਼ਦੇ ਕਿਸੇ ਨੂੰ ਵੀ, ਇਹ ਹਰ ਬੰਦੇ ਦੇ ਨਾਲ ਹੇਰਾਫੇਰੀ ਕਰਦੇ ਆ। ਤੁਹਾਡੇ ਲੜਕੇ ਦੇ ਉੱਤੇ ਉੱਥੇ ਪਰਚੇ ਦਰਜ ਕਰਵਾਏ ਗਏ ਆ ਕਿ ਮੈਂ ਇੰਡੀਆ ਦੇ ਵਿੱਚ ਰੇਪ ਕਰਦਾ ਰਿਹਾ, ਹੋ ਸਕਦਾ ਤੁਹਾਨੂੰ ਉੱਥੇ ਇਹ ਕੇਸਾਂ ਦੇ ਉਲਝਾਉਣ ਦੀ ਕੋਸ਼ਿਸ਼ ਕੀਤੀ ਹੋਵੇ ਤਾਂ ਇੱਧਰ ਜਿਹੜੀਆਂ ਗਲਤ ਕਾਗਜ਼ਾਂ ਤਿਆਰ ਕਰਨ ਦੀ ਕੋਸ਼ਿਸ਼ ਕਰਦੇ ਹੋ? ਮੈਂ ਵੀ ਇਹੋ ਸੋਚਦਾ ਜੀ ਵੀ ਸਾਡੇ ਸਾਨੂੰ ਜਿਹੜਾ ਉੱਥੇ ਉਲਝਾਇਆ ਸੀਗਾ, ਅਸੀਂ ਤਾਂ ਇੱਥੇ ਪਿੱਛੇ ਧਿਆਨ ਨਹੀਂ ਕੀਤਾ, ਸਾਨੂੰ ਉਲਝਾ ਕੇ ਰੱਖਿਆ ਸੀ। ਜੇ ਮੈਂ ਫਰਵਰੀ 'ਚ ਨਾ ਆਉਂਦਾ ਤਾਂ ਇਹਨੇ ਵੀਰ ਨੇ ਵੀ ਪੇਪਰ ਲੈ ਕੇ ਰੱਖ ਲਿਆ ਸੀ, ਇਹਦੇ ਵੀ ਕੋਈ ਗੱਲ ਨਹੀਂ ਕਰਦੀ, ਮੈਨੂੰ ਉੱਥੇ ਦੱਸਦਾ, ਮੈਂ ਵੀ ਸ਼ਾਇਦ ਕਹਿ ਛੱਡਦਾ ਵੀ ਕੋਈ ਗੱਲ ਨਹੀਂ, ਅਤੇ ਇਹ ਹੋ ਸਕਦਾ ਮੇਰਾ ਹੁਣ ਤੱਕ ਨੁਕਸਾਨ ਹੋਇਆ ਹੁੰਦਾ, ਪਰ ਪਰਮਾਤਮਾ ਨੇ ਮਿਹਰ ਕੀਤੀ, ਫੜਿਆ ਗਿਆ ਟਾਈਮ ਦੇ ਨਾਲ ਹੀ, ਇਸ ਕਰਕੇ ਇਹ ਤਾਂ ਉੱਥੇ ਜਿਹੜੇ ਮੇਰੇ ਬੇਟੇ 'ਤੇ ਵੀ ਉਹਨੇ ਕੇਸ ਪਾਇਆ ਹੋਇਆ ਰੇਪ ਦਾ, ਉਹ ਕੋਈ ਰੇਪ ਦਾ ਕੇਸ ਸੱਚਾ ਥੋੜ੍ਹੀ ਆ। 2003 ਦੇ ਵਿੱਚ ਤੁਸੀਂ ਸੋਚੋ, 2003 ਦੇ ਵਿੱਚ ਰੇਪ ਦਾ ਕੇਸ ਪਾਇਆ, ਅਤੇ 2003 'ਚ ਰੇਪ ਹੋਇਆ, ਅਤੇ 2019 ਦੇ ਵਿੱਚ ਜਾਂ 2020 ਦੇ ਵਿੱਚ ਜਾ ਕੇ ਇਹ ਬੰਦੇ ਨੂੰ ਚਾਰਜ ਕਰਾਉਣਾ। ਈਵਨ ਮੈਂ ਤੁਹਾਨੂੰ ਦੱਸ ਸਕਦਾ ਵੀ ਜਦੋਂ ਮੇਰੇ ਬੇਟਾ ਮੇਰਾ ਅਰੈਸਟ ਹੋਇਆ, ਆਪ ਜਾ ਕੇ ਪੁਲਿਸ ਸਟੇਸ਼ਨ ਗਿਆ ਵੀ ਦੱਸੋ ਮੈਨੂੰ ਕੀ ਗੱਲ ਆ, ਅਤੇ ਪੇਸ਼ ਕੀਤਾ ਕੋਰਟ ਦੇ ਵਿੱਚ, ਅਤੇ ਜੱਜ ਹੱਸ ਪਿਆ ਸੀਗਾ। ਜੱਜ ਨੇ ਸਰਕਾਰੀ ਵਕੀਲ ਨੂੰ ਕਿਹਾ ਵੀ ਤੂੰ ਮੈਨੂੰ ਸਟੋਰੀ ਸੁਣਾ ਰਿਹਾ ਕੋਈ, ਇਹ ਉਦੋਂ ਕਿੱਥੇ ਗਈ ਸੀ, ਇਹਨੇ 2003 'ਚ ਕਿਉਂ ਨਹੀਂ ਕੰਪਲੇਂਟ ਕੀਤੀ, 4 'ਚ ਕਿਉਂ ਨਹੀਂ, 7 'ਚ ਕਿਉਂ ਨਹੀਂ ਕੀਤੀ, ਮਤਲਬ ਸਾਰੀ ਇਹ ਮੇਨ ਤਾਂ ਇਹ ਆ ਵੀ ਜਿਹੜੇ ਪਰਚੇ ਉਹਨਾਂ 'ਤੇ ਇੱਥੇ ਹੋਏ ਆ, ਜਿਹੜੀ ਉਹਨਾਂ ਹੇਰਾਫੇਰੀ ਨੇ ਜਲੰਧਰ ਕੁੰਜ ਦੀਆਂ ਰਜਿਸਟਰੀਆਂ ਕਰਵਾਈਆਂ ਹੋਈਆਂ, ਉਹਨੂੰ ਪ੍ਰੋਟੈਕਟ ਕਰਨ ਲਈ ਵੀ ਅਸੀਂ ਉੱਧਰੋਂ ਕੇਸ ਸਾਡੇ 'ਤੇ ਜੇ ਖਤਮ ਕਰਨਗੇ ਤਾਂ ਅਸੀਂ ਇੱਧਰੋਂ ਸੰਦੀਪ 'ਤੇ ਕੇਸ ਖਤਮ ਕਰਾਂਗੇ। ਉਹ ਰਜਿਸਟਰੀਆਂ ਕਰਾ ਗਏ ਸੀ ਜੀ 2018 ਦੇ ਵਿੱਚ, 2018 ਦੇ ਵਿੱਚ ਉਹ ਸਾਡੀ ਪ੍ਰੋਪਰਟੀ ਦੀਆਂ ਰਜਿਸਟਰੀਆਂ ਕਰਾ ਗਏ, ਸੁਖਰਾਜ ਬਹਾਦਰ ਦੇ ਨਾਂ 'ਤੇ ਕਰਾਤੀ ਸੀ, ਕੁਛ ਆਪਣੇ ਨਾਂ 'ਤੇ ਕਰਾ ਲਈਆਂ ਸੀਗੀਆਂ, ਦੁਕਾਨਾਂ ਕਰਾ ਲਈ ਸੀ, ਮਤਲਬ ਬੜਾ ਕੁਛ ਹੋਇਆ ਪਹਿਲਾਂ ਵੀ ਠੱਗੀਆਂ ਮਾਰ ਗਿਆ, ਪਰ ਅਸੀਂ ਪਰਚੇ ਕਰਾਏ ਸੀ ਤਾਂ ਅਸੀਂ ਸੋਚਿਆ ਸੀਗਾ ਵੀ ਚਲੋ ਬੰਦੇ ਬਣਨਗੇ ਅਤੇ ਨਿਬੇੜਾ ਕਰ ਲਵਾਂਗੇ, ਪਰ ਉਹ ਤਾਂ ਗਾਂਹ ਵਧੀ ਜਾਂਦੇ, ਉਹ ਤਾਂ ਕਹਿੰਦੇ ਵੀ ਇਹ ਠੱਗੀ ਬਾਹਰ ਨੂੰ ਹਟਾਉਂਦੇ ਨਹੀਂ। ਈਵਨ ਉਹਨਾਂ ਨੇ ਇਨਕੁਆਇਰੀ ਪਾਈ ਸੀ ਉਹਦੇ ਕੇਸ ਵਿੱਚ, ਅਤੇ ਜਦੋਂ ਚੰਡੀਗੜ੍ਹ ADGP ਸੀਗੇ, ਮੈਨੂੰ ਨਾਂ ਭੁੱਲ ਗਿਆ ਉਹਨਾਂ ਦਾ, ਉੱਥੇ ਜਦੋਂ ਪੇਸ਼ ਹੋਏ ਤਾਂ ਇਹ ਵੀਰ ਗਿਆ ਸੀ, ਇਹਦੇ ਕੋਲ ਪਾਵਰ ਹਟਾ ਨਹੀਂ ਦਿੱਤੀ ਸੀ, ਅਤੇ ਉੱਥੇ ਗਿਆ ਅਤੇ ਉਹਦਾ ਸਹੁਰਾ ਕੀ ਕਹਿ ਰਿਹਾ ਸੀ ਵੀਰ? ਉਹ ਕਹਿੰਦਾ ਇਹ ਬਹੁਤ ਵੱਡੇ ਡੱਗ ਆ ਜੀ, ਇਹ ਸਾਰੇ ਰਾਇਫਰੀਆਂ ਦੇ ਨਾਲ ਮੈਂ ਜੇ ਕਰ ਦੂੰਗਾ ਵੋ ਕਰ ਦੂੰਗਾ, ਕਾਫੀ ਗਲਤ ਧਮਕੀਆਂ ਦੇ ਰਹੇ ਸੀ। ਮੈਂ ਜਿਹੜੇ ਇਹਨਾਂ ਦੇ ਫਲੈਟ ਆ ਚੰਡੀਗੜ੍ਹ, ਜਿਹੜੇ ਫਲੈਟਾਂ ਬਾਰੇ ਗੱਲ ਕਰਿਆ ਸੀ ਵੀ ਉਹ ਵੀ ਮੇਰੇ ਹੀ ਹੈ, ਮੈਂ ਇਹਨਾਂ ਕਬਜ਼ਾ ਨਹੀਂ ਕਰਨ ਦਿਆਂਗਾ, ਜਾਂ ਇਹ ਉਹਦੇ ਸੁਖਰਾਜ ਬਹਾਦਰ ਦੇ ਫਾਦਰ ਨੇ ਕਹੀ ਸੀ, ਚੰਡੀਗੜ੍ਹ ਆਖੀ ਸੀ। ਚੰਡੀਗੜ੍ਹ ਜਦੋਂ ADGP ਕੋਲ ਇਨਕੁਆਇਰੀ ਚੱਲਦੀ ਸੀ ਨਾ ਜੀ ਪਹਿਲਾਂ ਕੇਸਾਂ ਦੀ, ਇਹਨੇ ਗੁਰਦੀਪ ਸਿੰਘ ਨੇ ਇਨਕੁਆਇਰੀ ਪਾਈ ਸੀ ਸਾਡੇ ਦੇ ਨਜਾਇਜ਼ ਪਰਚੇ ਹੋਏ ਆ, ਉਹ ਫਿਰ ਇਨਕੁਆਇਰੀ ADGP ਸਾਹਿਬ ਕੋਲ ਗਈ ਸੀ ਅਤੇ ਉੱਥੇ ਪੇਸ਼ ਹੋਏ ਸੀ, ਅਤੇ ਉੱਥੇ ਇਹਨੂੰ ਕਹਿ ਰਿਹਾ ਸੀਗਾ ਵੀ ਮੈਨੂੰ ਠੱਗ ਦੱਸਦੇ ਆ ਇਹ, ਅਤੇ ਮੈਂ ਇਹ ਜਿਹੜੇ ਫਲੈਟ, ਹਾਲੀ ਤਾਂ ਮੈਂ ਇੱਧਰ ਹੋਇਆ, ਹਾਲੀ ਤਾਂ ਮੈਂ ਜਿਹੜੇ ਮੋਹਾਲੀ ਵਾਲੇ ਫਲੈਟ ਆ ਉਹਨਾਂ 'ਤੇ ਕਬਜ਼ਾ ਕਰਨਾ ਆ, ਇਹਨਾਂ ਨੂੰ ਥੋੜ੍ਹਾ ਅਸੀਂ ਦੇਵਾਂਗੇ, ਉਹ ਵੀ ਸਾਡੇ ਹੀ ਆ, ਮਤਲਬ ਉਦੋਂ ਵੀ ਉਹ ਇਹ ਗੱਲਾਂ ਕਰ ਰਿਹਾ ਸੀ, ਅਸੀਂ ਸੀਰੀਅਸ ਨਹੀਂ ਲਈ ਗੱਲ ਕੋਈ ਵੀ। ਮੇਰੇ ਬਾਰੇ ਪਤਾ ਨਹੀਂ ਸੀ ਵੀ ਮੈਂ ਕੌਣ ਹੈਗਾ, ਉਹਨੂੰ ਮੇਰੇ ਬਾਰੇ ਨੌਲੇਜ ਨਹੀਂ ਸੀ ਵੀ ਮੈਂ ਕੌਣ ਹੈਗਾ, ਉਹ ਮੇਰੇ ਨਾਲ ਤਾਂ ਸਿਰਫ ਵੈਸੇ ਹੀ ਗੱਲ ਕਰ ਬੈਠੇ ਮੇਰੇ ਸਾਹਮਣੇ ਵੀ ਅਣਜਾਣ ਬੰਦਾ ਵਾ, ਲੇਕਿਨ ਬਾਅਦ 'ਚ ਉਹਨੂੰ ਪਤਾ ਲੱਗਾ ਵੀ ਮੈਂ ਯਾਨੀ ਕਿ ਇਹਨਾਂ ਦੇ ਫੈਮਿਲੀ ਮੈਂਬਰ ਹੀ ਹੈ ਜਾਂ ਇਹਨਾਂ ਦੇ, ਅਤੇ ਫਿਰ ਉੱਥੋਂ ਭੱਜ ਗਿਆ ਸੀ, ਖਿਸਕ ਗਿਆ ਸੀ ਉੱਥੋਂ ਆਫਿਸ ਤੋਂ। ਰਣਨੀਤੀਆਂ ਪਹਿਲਾਂ ਤਿਆਰ ਸੀ ਜੀ ਇਹਨਾਂ ਦੀਆਂ, ਇਹ ਫਲੈਟ ਵੇਚਣ ਵਾਲੀ ਵੀ ਰਣਨੀਤੀ ਇਹਨਾਂ ਦੀ ਪਹਿਲਾਂ ਸੀਗੀ, ਸਾਰਾ ਕੁਛ ਇਹਨਾਂ ਦਾ ਪਹਿਲਾਂ ਤਿਆਰ ਕੀਤਾ ਹੋਇਆ ਸੀਗਾ। ਸਾਨੂੰ ਪਤਾ ਲੱਗ ਗਿਆ ਜੀ, ਕਿਉਂਕਿ ਪਹਿਲੀਆਂ ਜਿਹੜੀਆਂ ਰਜਿਸਟਰੀਆਂ ਇੱਥੇ ਕੁੰਜ 'ਚ ਕਰਾ ਗਏ ਉਹ ਸਾਨੂੰ ਪਤਾ ਨਹੀਂ ਸੀ, ਅਸੀਂ ਤਾਂ ਸੁੱਤੇ ਸੀਗੇ, ਅਤੇ ਹੁਣ ਤਾਂ ਚਲੋ ਅਸੀਂ ਸਾਡੇ ਕੋਲ ਮਾੜੀ ਜਿਹੀ ਗੱਲ ਆਈ ਤਾਂ ਅਸੀਂ ਉਸੇ ਵੇਲੇ ਤੁਰ ਪਿਆ ਵੀ ਇਹ ਕੀ ਹੋ ਰਿਹਾ। ਮੈਂ ਈਵਨ ਜਿਸ ਦਿਨ ਮੈਂ ਮੋਹਾਲੀ ਵਾਲੇ ਫਲੈਟ 'ਤੇ ਗਿਆ ਅਤੇ ਮੇਰੇ ਜਾਂਦਿਆਂ ਨੂੰ 4 ਬੰਦੇ ਬੂਹਾ ਖੋਲ੍ਹ ਕੇ ਬੈਠੇ ਸੀਗੇ ਫਲੈਟ 'ਚ, ਜਿਸ ਵੇਲੇ ਮੈਂ ਗਿਆ ਮੈਂ ਕਿਹਾ ਤੁਸੀਂ ਕੌਣ ਜੇ, ਅਸੀਂ ਉਹਨਾਂ ਦੇ ਨਾਲ ਈਵਨ ਸ਼ਾਇਦ ਉੱਥੋਂ ਪਾਈ ਵੀ ਹੋ ਜਾਂਦੇ। ਉਹ ਕਹਿੰਦੇ ਜੀ ਅਸੀਂ ਤਾਂ ਵੇਖਣ ਆਏ ਸੀ, ਵੇਖਣ ਆਏ ਸੀ, ਕਿਹਾ ਤੁਸੀਂ ਹੈ ਕੌਣ, ਤਾਂ ਬੂਹੇ ਕਿਤੇ ਖੋਲ੍ਹ ਲੈ, ਤੁਸੀਂ ਕੌਣ ਜੇ।
ਫਿਰ ਉਹ ਸਾਡੇ ਨਾਲ ਕਹਿੰਦੇ ਜੀ ਅਸੀਂ ਤਾਂ ਵੇਖਣ ਆਏ ਸੀ ਸਾਨੂੰ ਤਾਂ ਉਹਨੇ ਬਲਜੀਤ ਕੌਰ ਦੇ ਸਹੁਰੇ ਨੇ ਭੇਜਿਆ ਆ, ਬਲਜੀਤ ਕੌਰ ਨੇ ਉੱਥੋਂ ਫੋਨ ਕੀਤਾ ਸੀਗਾ ਅਤੇ ਅਸੀਂ ਤਾਂ ਵੇਖਣ ਆਏ ਸੀ ਅਤੇ ਕੁਛ ਨਹੀਂ ਕੀਤਾ ਅਤੇ ਬੂਹੇ ਤਾਂ ਪਹਿਲਾਂ ਖੁੱਲ੍ਹੇ ਸੀਗੇ ਅਤੇ ਉਹ ਸਾਡੇ ਖਲੋਤਿਆਂ ਖਲੋਤਿਆਂ ਨਿਕਲ ਗਏ। ਅਸੀਂ ਵੀ ਆਖਿਆ ਜਾਣ ਦਿਓ, ਅਸੀਂ ਲੜਾਈ ਕਰਕੇ ਕੀ ਲੈਣੇ, ਮਤਲਬ ਇਹਨਾਂ ਨੇ ਉੱਥੇ ਵੀ ਸਾਡਾ ਨੁਕਸਾਨ ਕੀਤਾ ਹੋਇਆ ਸੀ। ਬੂਹੇ ਬਾਰੀਆਂ ਭੰਨੇ ਹੋਏ ਸੀ, ਫਿਰ ਉੱਥੇ ਮੈਂ 2-3 ਲੱਖ ਰੁਪਈਆ ਲਾ ਕੇ ਬੂਹੇ ਬਾਰੀਆਂ ਲਵਾ ਕੇ ਗਰੇਲਾਂ ਦੁਆਰਾ ਲਾ ਕੇ ਅਤੇ ਮੈਂ ਸਾਰਾ ਮਤਲਬ ਵੀ ਦੁਬਾਰਾ ਤਿਆਰ ਕੀਤਾ। ਬਹੁਤ ਨੁਕਸਾਨ ਮੇਰਾ ਕੀਤਾ ਹੋਇਆ ਉਹਨਾਂ ਨੇ, ਬਹੁਤ ਵੱਡੇ ਠੱਗ ਨੇ, ਇਹਨਾਂ ਦਾ ਕੋਈ ਅੰਤ ਹੀ ਹੈ ਨਹੀਂ। ਇਹਦਾ ਜਿਹੜਾ ਬਲਜੀਤ ਕੌਰ ਦਾ ਪਿਓ ਉਹ ਵੀ ਇੱਦਾਂ ਦਾ ਠੱਗ ਗਿਆ, ਸਾਰੀ ਉਮਰ ਉਹਨੇ ਕੰਮ ਨਹੀਂ ਕੀਤਾ, ਗੁਰਦੁਆਰੇ ਰੋਟੀਆਂ ਖਵਾ ਖਾ ਨਿਆਣੇ ਪਾਲੇ ਉਹਨੇ ਵੀ, ਬਿਲਕੁਲ ਵੱਡੇ ਬਹੁਤ ਠੱਗ ਟੋਲਾ, ਠੱਗ ਟੋਲਾ ਜਿਹਨੂੰ ਕਹੀਏ। ਪੁਲਿਸ ਨਾਲ ਗੱਲ ਮੇਰੀ ਹੋਈ ਆ, ਪੁਲਿਸ ਕਹਿੰਦੀ ਕਿ ਉਹ ਤਾਂ ਦੋ ਉੱਥੇ ਬੈਠੇ, ਅਸੀਂ ਉੱਥੇ ਵਾਰੰਟ ਭੇਜਾਂਗੇ ਉਹਨਾਂ ਦੇ, ਦੂਸਰਾ ਪਹਿਲੇ ਕੇਸਾਂ 'ਚ ਵੀ ਉਹਨਾਂ ਭੇਜੇ ਆ ਅਤੇ ਉਹਨਾਂ ਗੁਰਦੀਪ ਸਿੰਘ ਨੂੰ ਕਿਹਾ ਪ੍ਰੋਟੈਕਸ਼ਨ ਵਾਰੰਟ ਤਾਂ ਅਸੀਂ ਲਿਆ ਰਹੇ ਹਾਂ, ਅਸੀਂ ਕੋਰਟ ਦੇ ਵਿੱਚੋਂ ਆਰਡਰ ਲੈ ਰਹੇ ਹਾਂ ਪ੍ਰੋਟੈਕਸ਼ਨ ਵਾਰੰਟ 'ਤੇ, ਕਿਉਂਕਿ ਜੇਲ੍ਹ ਵਿੱਚ ਆਲਰੇਡੀ ਆ, ਉੱਥੋਂ ਲਿਆਉਣ ਲਈ ਉਹਨਾਂ ਨੂੰ ਵਾਰੰਟਾਂ ਦੀ ਜ਼ਰੂਰਤ ਆ। ਉਹ ਵੇਖੋ 1-2 ਦਿਨਾਂ ਵਿੱਚ ਕਹਿ ਰਿਹਾ ਕਿ ਅਸੀਂ ਪ੍ਰੋਟੈਕਸ਼ਨ ਵਾਰੰਟ 'ਤੇ ਲੈ ਕੇ ਆਵਾਂਗੇ, ਅਰੈਸਟ ਕਰਾਂਗੇ, ਲੈ ਆਉਣਗੇ, ਵੇਖੋ ਕੀ ਕਰਦੇ ਆ, ਉਮੀਦ ਤਾਂ ਬੜੀ ਵੀ ਲੈ ਕੇ ਆਉਣਗੇ। ਜਲੰਧਰ ਤੋਂ ਵਿਨੇਸ਼ ਸ਼ਰਮਾ ਦੀ ਰਿਪੋਰਟ। ਆਲ ਵਰਲਡ ਓਪਨ ਚੈਲੰਜ 17-time ਗੋਲਡ ਮੈਡਲਿਸਟ ਮੀਆਂ ਰਫੀਕ ਮੁਹੰਮਦ, ਪੰਡਿਤ ਮੌਲਵੀ ਬੇਗਮ ਤਾਂਤਰਿਕ, ਇਹਨਾਂ ਚੋਰਾ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਨਬਨ, ਵਿਦੇਸ਼ ਚ ਪੱਕਾ ਹੋਣਾ, ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ ਵਿੱਚ ਸਮਾਧਾਨ। ਫ੍ਰੀ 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 ਮੀਆਂ ਰਫੀਕ ਮੁਹੰਮਦ, ਮੋਬਾਈਲ 84374-94648, 84374-94648।